ਨੀਵੇਂ ਵਾਲੀ ਝੁਕਦੇ ਆ, ਰੋਕਿਆ ਨਾ ਰੁਕਦੇ ਆ ਤਾਂ ਹੀ ਗੁੱਡੀ ਚੜੀ ਐ। 3-4 ਯਾਰ ਨੇ ਨੀ ਦੂਣੇ ਹਥਿਆਰ ਨੇ ਨੀ ਵੈਰੀ ਕੋਟੇ ਭਾਰਤੇ ਉਹਨਾਂ ਲਈ ਗੋ ਬੜੀ ਐ। BBX1 ਚਾਸੀ ਐ ਨੀ ਗੱਲਬਾਤ ਖਾਸੀ ਐ ਨੀ ਪੂਰੀ ਬਦਮਾਸ਼ੀ ਐ ਨੀ ਗੁੰਡਿਆਂ ਦੇ ਚੀਫ ਨੇ। ਟਾਈਮ ਹੋਇਆ ਜੇਲ੍ਹ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ ਸਾਡੇ ਉਹੀ ਸੇਮ ਚੀਫ ਨੇ। ਟਾਈਮ ਹੋਇਆ ਜੇਲ੍ਹ ਥੱਲੇ ਉਹੀ ਕਾਲੀ ਰੇਂਜ ਵਿੱਚ ਉਹੀ ਸੇਮ ਯਾਰ